ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਐਜ਼ ਅ ਫਸਟ ਟਾਈਮ ਹੋਮ ਬਾਇਰ ਤੁਹਾਡੇ ਕੋਲ ਕਿਹੜੇ ਬੈਨੀਫਿਟਸ ਨੇ। ਸਾਰਿਆਂ ਨੂੰ ਪਹਿਲਾ ਬੈਨੀਫਿਟ ਜਿਹੜੀ ਹੈ ਲੈਂਡ ਟ੍ਰਾਂਸਫਰ ਟੈਕਸ ਦਾ ਮਿਲਦਾ। ਲੈਂਡ ਟ੍ਰਾਂਸਫਰ ਟੈਕਸ ਦਾ ਮਤਲਬ ਹੁੰਦਾ ਜਿਹੜੀ ਤੁਸੀਂ ਰਜਿਸਟਰੀ ਫੀਸ ਦਿੰਦੇ ਹੋ ਸਰਕਾਰ ਨੂੰ ਜਦੋਂ ਆਪਣੇ ਨਾਮ ਤੇ ਘਰ ਤੁਸੀਂ ਟ੍ਰਾਂਸਫਰ ਕਰਦੇ ਹੋ। ਸੇਮ ਆਪਾਂ ਇੰਡੀਆ 'ਚ ਵੀ ਦਿੰਦੇ ਹੁੰਦੇ ਸੀ ਤਹਿਸੀਲ ਦੇ ਵਿੱਚ ਜਾ ਕੇ। ਸੋ ਇਹਦੇ ਤੇ ਆਪਾਂ ਨੂੰ ਬੈਨੀਫਿਟ ਮਿਲਦਾ, ਉਹ ਵੀ ਪ੍ਰੋਵਿੰਸ ਬਾਈ ਪ੍ਰੋਵਿੰਸ ਮਿਲਦਾ। ਫੋਰ ਐਗਜ਼ਾਮਪਲ ਜੇ ਆਪਾਂ ਓਨਟਾਰੀਓ ਦੇ ਵਿੱਚ ਆ, ਆਪਾਂ ਨੂੰ ਮੈਕਸਿਮਮ 4000 ਤੱਕ ਐਜ਼ ਅ ਫਸਟ ਟਾਈਮ ਹੋਮ ਬਾਇਰ ਇਹਦੀ ਰਿਬੇਟ ਮਿਲ ਜਾਂਦੀ ਹੈ ਟੈਕਸ ਦੇ ਵਿੱਚ। ਕਾਫੀ ਵੱਡਾ ਕੰਪੋਨੈਂਟ ਹੁੰਦਾ ਹੈ ਲੈਂਡ ਟ੍ਰਾਂਸਫਰ ਟੈਕਸ ਦਾ। ਜੇ ਆਪਾਂ ਐਗਜ਼ਾਮਪਲ ਲਈਏ 6 ਲੱਖ ਦਾ ਆਪਾਂ ਘਰ ਲੈ ਰਹੇ ਹਾਂ, ਲੈਂਡ ਟ੍ਰਾਂਸਫਰ ਟੈਕਸ ਆਲਮੋਸਟ 17000 ਪੈ ਜਾਂਦਾ ਜੇ ਤੁਸੀਂ ਇੱਕ ਘਰ ਟੋਰਾਂਟੋ ਦੇ ਵਿੱਚ ਲੈ ਰਹੇ ਹੋ, ਬਿਕੋਜ਼ ਤੁਹਾਨੂੰ ਡਬਲ ਟੈਕਸ ਦੇਣਾ ਪੈਂਦਾ। ਹੁਣ ਬੈਨੀਫਿਟ ਦੇਖੋ ਇਹਦਾ, ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਸਪੈਸੀਫਿਕਲੀ ਆਪਾਂ ਟੋਰਾਂਟੋ ਦੀ ਗੱਲ ਕਰਦੇ ਤੇ ਜਿਹੜਾ ਤੁਹਾਡਾ ਕਾਸਟ ਹੈ ਲੈਂਡ ਟ੍ਰਾਂਸਫਰ ਟੈਕਸ ਕੱਟ ਕੇ ਆਲਮੋਸਟ ਅੱਧਾ ਰਹਿ ਜਾਂਦਾ, $85 ਦੇ ਕਰੀਬ। ਇਸੇ ਤਰ੍ਹਾਂ ਜੇ ਤੁਸੀਂ ਆਪਣਾ ਘਰ ਲੰਡਨ ਜਾਂ ਕਿਚਨਰ ਚ ਲੈ ਰਹੇ ਹੋ, ਜਿਹੜਾ ਲੈਂਡ ਟ੍ਰਾਂਸਫਰ ਟੈਕਸ ਤੁਹਾਨੂੰ ਪੈਂਦਾ ਹੈਗਾ ਆਲਮੋਸਟ $8500 ਪੈ ਜਾਣਾ 6000 ਦੇ ਘਰ ਤੇ। ਸੋ ਤੁਹਾਨੂੰ 4000 ਰਿਬੇਟ ਮਿਲ ਜਾਣੀ ਹੈ ਮੈਕਸਿਮਮ, ਤੇ ਬਾਕੀ ਤੁਹਾਨੂੰ ਦੇਣਾ ਪੈਣਾ। ਪਰ ਇਹ ਵੀ ਯਾਦ ਰੱਖਣਾ 4000 ਰਿਬੇਟ ਮਿਲ ਰਹੀ ਹੈ ਤੁਹਾਨੂੰ ਪੂਰੀ ਫੈਮਿਲੀ ਤੇ ਮਿਲ ਰਹੀ ਹੈ। ਇੱਦਾਂ ਜੇ ਹਸਬੈਂਡ ਵਾਈਫ ਐਜ਼ ਅ ਫੈਮਿਲੀ ਮਿਲ ਰਹੀ ਹੈ, ਇਸ ਤਰ੍ਹਾਂ ਨਹੀਂ ਹੈਗਾ ਕਿ ਹਸਬੈਂਡ ਨੇ ਹੁਣ ਘਰ ਲੈ ਲਿਆ ਤੇ ਵਾਈਫ ਬਾਅਦ ਦੇ ਵਿੱਚ ਘਰ ਲੈ ਰਹੇ ਨੇ ਤੇ ਉਹਨਾਂ ਨੂੰ ਦੁਬਾਰਾ 4000 ਦੀ ਰਿਬੇਟ ਮਿਲ ਜਾਏ। ਸੋ ਇਹ ਸੀਗਾ ਲੈਂਡ ਟ੍ਰਾਂਸਫਰ ਟੈਕਸ ਰਿਬੇਟ ਮਿਲਦੀ ਆ। ਸੋ ਆਪਾਂ ਹੁਣ ਗੱਲ ਕਰਦੇ ਹਾਂ RRSP ਦੀ, ਜਿਹੜਾ ਹੈਗਾ ਰਜਿਸਟਰਡ ਸੇਵਿੰਗਸ ਪਲਾਨ ਅਕਾਊਂਟ। ਮੇਨ ਪਰਪਸ ਇਸ ਅਕਾਊਂਟ ਦਾ ਇਸ ਲਈ ਬਣਾਇਆ ਗਿਆ ਸੀ ਤਾਂ ਕਿ ਆਪਣੀ ਫਿਊਚਰ ਰਿਟਾਇਰਮੈਂਟ ਲਈ ਤੁਸੀਂ ਸੇਵਿੰਗ ਕਰ ਸਕੋ। ਸੋ ਇਹਨੂੰ ਤੁਸੀਂ ਇੰਡੀਆ ਦੇ ਪ੍ਰੋਵੀਡੈਂਟ ਫੰਡ ਦੇ ਅਕਾਊਂਟ ਨਾਲ ਕੰਪੇਅਰ ਕਰ ਸਕਦੇ ਹੋ। ਇਹਦਾ ਫਾਇਦਾ ਇਹ ਹੁੰਦਾ ਕਿ ਜਦੋਂ ਲੈਟਸ ਸੇ ਤੁਸੀਂ $1,00,000 ਸੈਲਰੀ ਬਣਾ ਰਹੇ ਹੋ, ਤੁਸੀਂ ਥੋੜੇ ਪੈਸੇ RRSP ਚ ਪਾ ਦਿੰਦੇ ਹੋ ਤੇ ਉਹਦੇ ਕਰਕੇ ਤੁਹਾਡਾ ਇਨਕਮ ਟੈਕਸ ਘਟ ਜਾਂਦਾ। $1,00,000 ਤੋਂ ਜਿੰਨੇ ਤੁਸੀਂ 10000 ਇਹਦੇ ਚ ਜਮ੍ਹਾਂ ਕਰਵਾਤਾ ਤੇ 90000 ਤੇ ਟੈਕਸ ਦੋਗੇ, ਤੁਹਾਨੂੰ ਟੈਕਸ ਸੇਵਿੰਗਸ ਹੋ ਜਾਂਦੀ ਹੈ। ਪਲੱਸ ਤੁਸੀਂ ਜਿਹੜੇ ਫੰਡਸ ਇਹਦੇ ਚ ਜਮ੍ਹਾਂ ਕਰਾਏ ਨੇ ਉਹ ਤੁਸੀਂ ਕਿਸੇ ਮਿਊਚੁਅਲ ਫੰਡ, ਸਟਾਕਸ ਜਾਂ ਕਿਤੇ ਫਿਊਚਰ ਚ ਇਨਵੈਸਟਮੈਂਟ ਕਰ ਲੈਂਦੇ ਹੋ ਤੇ ਤੁਹਾਨੂੰ ਉਹ ਫਾਇਦਾ ਦਿੰਦਾ। ਪਰ ਇੱਥੇ ਸਰਕਾਰ ਨੇ ਕੀ ਕੀਤਾ, ਐਜ਼ ਅ ਫਸਟ ਟਾਈਮ ਹੋਮ ਬਾਇਰ ਇਹ ਤੁਹਾਨੂੰ ਬੈਨੀਫਿਟ ਦੇ ਰਿਹਾ ਕਿ ਜਿਹੜੇ ਤੁਸੀਂ ਪੈਸੇ ਹੱਲੇ ਤੱਕ RRSP ਚ ਜਮ੍ਹਾਂ ਕਰਵਾ ਚੁੱਕੇ ਹੋ ਉਹ ਤੁਸੀਂ ਕਢਵਾ ਸਕਦੇ ਹੋ, ਪਰ ਆਪਣੇ ਪਹਿਲੇ ਹੀ ਘਰ ਲਈ। ਉਹਦੀ ਲਿਮਿਟ ਵੀ ਹੈਗੀ ਆ, ਤੁਸੀਂ 35000 ਤੱਕ ਪਰ ਪਰਸਨ ਕਢਾ ਸਕਦੇ ਹੋ। ਸੋ ਇਹਦਾ ਮਤਲਬ ਹਸਬੈਂਡ ਵਾਈਫ 70000 ਤੱਕ ਤੁਸੀਂ ਆਪਣੇ RRSP ਵਾਲੇ ਪੈਸੇ ਕਢਾ ਸਕਦੇ ਹੋ, ਜਿਹੜੇ ਤੁਸੀਂ ਐਜ਼ ਅ ਡਾਊਨ ਪੇਮੈਂਟ ਯੂਜ਼ ਕਰ ਸਕਦੇ ਹੋ ਪਹਿਲੇ ਘਰ ਦੇ ਵਿੱਚ। ਪਰ ਤੁਹਾਨੂੰ ਫਿਰ ਵਾਪਸ ਕਰਨੇ ਪੈਣਗੇ RRSP, ਉਹ ਲਈ ਤੁਹਾਡੇ ਕੋਲ 15 ਸਾਲ ਹੁੰਦੇ ਨੇ ਦੇਣ ਲਈ। ਸੋ ਇਹ ਜਿਹੜੇ ਪੈਸੇ ਨੇ ਇਹ ਵੀ ਯਾਦ ਰੱਖਣਾ। ਮੈਨੂੰ ਕਾਫੀ ਵਾਰੀ ਲੋਕ ਪੁੱਛਦੇ ਨੇ ਭਾਜੀ ਇੱਦਾਂ ਕਰਦੇ ਆ 70000 RRSP ਚੋਂ ਲੈ ਲੈਂਦੇ ਆਪਾਂ ਘਰ ਲੈ ਲੈਂਦੇ ਆ, ਪਰ ਯਾਦ ਰੱਖਣਾ ਹੈ ਤੁਸੀਂ ਪਹਿਲੋਂ ਪੈਸੇ ਉਹਦੇ 'ਚ ਜਮ੍ਹਾਂ ਕਰਵਾਏ ਹੋਏ ਨੇ ਉਸ ਅਕਾਊਂਟ 'ਚ। ਇਹ ਤੁਹਾਡੇ ਹੀ ਪੈਸੇ ਨੇ ਜਿਹੜੇ ਤੁਸੀਂ ਯੂਜ਼ ਕਰ ਰਹੇ ਹੋ ਦੁਬਾਰਾ ਆਪਣੇ ਘਰ ਲੈਣ ਲਈ। ਸੋ ਪਹਿਲੇ ਪੈਸੇ ਜਮ੍ਹਾਂ ਕਰਾਉਣੇ ਨੇ। ਉਹਦਾ ਕ੍ਰਾਈਟੇਰੀਆ ਇਹ ਹੈਗਾ ਆ ਕਿ ਤੁਸੀਂ ਰੈਜ਼ੀਡੈਂਟ ਹੋਣੇ ਚਾਹੀਦੇ ਹੋ ਕੈਨੇਡਾ ਦੇ, 18 ਸਾਲ ਤੋਂ ਉੱਪਰ ਹੋਣੇ ਚਾਹੀਦੇ ਨੇ। ਉਹਦੇ ਟਰਮਸ ਐਂਡ ਕੰਡੀਸ਼ਨ ਹੈਗੀਆਂ ਨੇ। ਉਸ ਤੋਂ ਬਾਅਦ ਇੱਕ ਹੋਰ ਬਹੁਤ ਅਕਾਊਂਟ ਪਪੂਲਰ ਹੈਗਾ, ਉਹਨੂੰ ਕਹਿੰਦੇ ਨਾ ਟੈਕਸ ਫ੍ਰੀ ਸੇਵਿੰਗਸ ਅਕਾਊਂਟ, TFSA। ਇਹ ਜਿਹੜਾ ਅਕਾਊਂਟ ਹੈਗਾ ਇਹਦੇ ਨਾਲ ਕੋਈ ਫਸਟ ਟਾਈਮ ਹੋਮ ਬਾਇਰ ਦਾ ਕੋਈ ਲਿੰਕ ਨਹੀਂ ਹੈਗਾ। ਇੱਕ ਤਰ੍ਹਾਂ ਦਾ ਸੇਵਿੰਗਸ ਅਕਾਊਂਟ ਹੁੰਦਾ ਹੈ। ਤੁਸੀਂ ਜਿਹੜੇ ਪੈਸੇ ਆਪਣੇ ਸੇਵ ਕੀਤੇ ਨੇ ਆਫਟਰ ਟੈਕਸ ਦੇਣ ਤੋਂ, $1,00,000 ਦੇ ਟੈਕਸ ਦਿੱਤਾ, 70000 ਤੁਹਾਡੇ ਅਕਾਊਂਟ 'ਚ ਆਇਆ। ਜਿਹੜਾ ਤੁਸੀਂ 70000 ਲਿਆ ਉਹ ਤੁਸੀਂ TFSA ਪਾਤਾ, ਪਰ ਹੁਣ ਜਿਹੜਾ TFSA ਅਰਨਿੰਗ ਕਰ ਰਿਹਾ, ਜਿਹੜੀ ਇਨਵੈਸਟਮੈਂਟ ਤੋਂ ਪੈਸੇ ਆ ਰਹੇ ਨੇ, ਮਿਊਚੁਅਲ ਫੰਡ, ਸਟਾਕਸ ਨੇ, ਪ੍ਰਾਪਰਟੀ ਆ, ਕੁਝ ਵੀ, ਉਹ ਨਾਨ ਟੈਕਸੇਬਲ ਆ। ਸੋ ਇਸ ਲਈ ਇੱਕ TFSA ਅਕਾਊਂਟ ਵੀ ਹੋ ਜਾਂਦਾ ਜਿਹਨੂੰ ਆਪਾਂ ਸਾਈਡ ਤੇ ਕਹਿੰਦੇ, ਪਰ ਡੀਰੇਲ ਨਹੀਂ ਹੋਣਾ। ਇਹਦੇ ਨਾਲ ਫਸਟ ਟਾਈਮ ਹੋਮ ਬਾਇਰ ਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ। ਇੱਕ ਅਕਾਊਂਟ ਦਿੱਤਾ ਹੋਇਆ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ। ਇੱਕ ਇਹਨਾਂ ਨੇ ਅਕਾਊਂਟ ਇਸ ਸਾਲ ਨਵਾਂ ਲਾਂਚ ਕੀਤਾ, ਉਹਨੂੰ ਕਹਿੰਦੇ ਨੇ ਫਸਟ ਟਾਈਮ ਹੋਮ ਬਾਇਰ ਸੇਵਿੰਗਸ ਅਕਾਊਂਟ। ਇਹ ਅਕਾਊਂਟ 1 ਅਪ੍ਰੈਲ 2023 ਤੋਂ ਇੰਪਲੀਮੈਂਟ ਹੋਇਆ ਹੈਗਾ। ਇਹਨਾਂ ਨੇ ਕੀ ਕੀਤਾ, ਇਹਨਾਂ ਦੋਨਾਂ ਦਾ ਬੰਡਲ ਬਣਾਤਾ। ਇੱਕ RRSP ਤਾਂ ਹੈਗਾ ਹੀ ਸੀਗਾ, TFSA ਸੀਗਾ, ਉਹਦਾ ਬੰਡਲ ਬਣਾ ਕੇ FHSA ਕਰਤਾ। ਇਹਦਾ ਕੀ ਮਤਲਬ ਹੈ, ਇਹਦੀ ਲਿਮਿਟ ਹੈਗੀ FHSA ਦੀ ਪਰ ਪਰਸਨ 1 ਸਾਲ ਦੀ $8000। ਤੁਸੀਂ $8000 ਲੈ ਲੈਣਾ ਆਪਣੀ ਸੈਲਰੀ ਦੇ ਵਿੱਚੋਂ, ਉਹ ਤੁਸੀਂ FHSA ਅਕਾਊਂਟ 'ਚ ਜਮ੍ਹਾਂ ਕਰਵਾ ਦੇਣਾ। ਇਹਦੇ ਕਰਕੇ ਜਿਹੜੀ ਤੁਹਾਡੀ ਸੈਲਰੀ ਅਮਾਊਂਟ ਸੀ 92000 ਰਹਿ ਜਾਂਦੀ ਹੈ ਤੇ ਤੁਸੀਂ ਟੈਕਸ 92000 ਤੇ ਦਿੰਦੇ ਹੋ, ਤੁਹਾਡੀ ਟੈਕਸ ਸੇਵਿੰਗ ਹੋ ਜਾਂਦੀ ਹੈ। ਪਰ ਜਿਹੜਾ ਤੁਸੀਂ 8000 ਸਾਈਡ ਤੇ ਕੱਢਿਆ ਉਹਨੂੰ ਤੁਸੀਂ ਇਨਵੈਸਟ ਕਰ ਸਕਦੇ ਹੋ। ਉੱਤੇ ਜੋ ਇੰਟਰਸਟ, ਜੋ ਸੇਵਿੰਗਸ ਆ ਰਹੀ ਹੈ ਉਹ ਵੀ ਤੁਹਾਡੀਆਂ, ਪਰ ਜਿਹੜਾ $8000 ਤੁਸੀਂ ਕਰਾਇਆ ਸੀ ਉਹ ਤੁਸੀਂ ਹੁਣ ਆਪਣੇ ਪਹਿਲੇ ਘਰ ਲਈ ਯੂਜ਼ ਕਰ ਸਕਦੇ ਹੋ ਸਕਦਾ ਤੁਸੀਂ ਸਾਲ ਬਾਅਦ ਲਵੋ ਘਰ, 2 ਸਾਲ ਬਾਅਦ ਲਵੋ। ਸੋ ਇਸ ਲਈ ਇਹਦੀ ਲਿਮਿਟ ਵੀ ਦਿੱਤੀ ਹੋਈ ਹੈ, $40000 ਹੈਗੀ ਹੈ ਇਹਦੀ ਲਿਮਿਟ। ਇਹਦਾ ਐਡਵਾਂਟੇਜ ਇਹ ਹੈਗਾ, ਜਿਵੇਂ RRSP ਦੀ ਕੰਡੀਸ਼ਨ ਹੁੰਦੀ ਹੈ ਕਿ 3 ਮਹੀਨੇ ਪੁਰਾਣੇ ਫੰਡਸ ਹੋਣੇ ਚਾਹੀਦੇ ਨੇ, ਤੁਸੀਂ ਉਹੀ ਕਢਾ ਸਕਦੇ ਹੋ ਆਪਣੇ ਪਹਿਲੇ ਘਰ ਲਈ। FHSA ਲਈ ਕੋਈ ਕੰਡੀਸ਼ਨ ਨਹੀਂ, ਤੁਸੀਂ ਅੱਜ ਘਰ ਲੈਣਾ ਹੈਗਾ, ਤੁਸੀਂ ਕੱਲ ਜਮ੍ਹਾਂ ਕਰਾਓ, ਅੱਜ ਹੀ ਕਢਾ ਕੇ ਤੁਸੀਂ 8000 ਯੂਜ਼ ਕਰ ਲਓ, ਪਲੱਸ ਟੈਕਸ ਬੈਨੀਫਿਟ ਲੈ ਲਓ। ਸੋ ਇੱਕ ਬੇਸਿਕਲੀ ਗਵਰਨਮੈਂਟ ਦੀ ਪਾਲਿਸੀ ਹੈ, ਤੁਹਾਨੂੰ ਇਨਕਰੇਜ ਕਰ ਰਹੇ ਨੇ ਤੁਸੀਂ ਆਪਣੇ ਪਹਿਲੇ ਘਰ ਲਈ ਕਿਵੇਂ ਸੇਵ ਕਰ ਸਕਦੇ ਹੋ। ਐਜ਼ ਅ ਫਸਟ ਟਾਈਮ ਹੋਮ ਬਾਇਰ ਤੁਹਾਨੂੰ CMHSE ਇੰਸ਼ੋਰੈਂਸ ਮਿਲ ਜਾਂਦਾ। ਉਹਦਾ ਕੀ ਮਤਲਬ ਹੁੰਦਾ ਹੈ, ਆਪਾਂ ਮਿਥਸ ਦੇ ਵਿੱਚ ਪੁਰਾਣੀ ਵੀਡੀਓ 'ਚ ਗੱਲ ਕੀਤੀ ਸੀ, ਇੱਥੇ ਆਪਾਂ ਲਿੰਕ ਸ਼ੇਅਰ ਕਰਦੇ ਹਾਂ ਜੇ ਤੁਸੀਂ ਉਹ ਵੀ ਦੇਖਣਾ ਚਾਹੁੰਦੇ ਹੋ। ਉਹ 'ਚ ਆਪਾਂ ਗੱਲ ਕੀਤੀ ਸੀ ਤੁਸੀਂ ਪਹਿਲੇ ਘਰ ਲਈ 20% ਨਹੀਂ ਦੇਣਾ ਹੁੰਦਾ, ਪਰ ਤੁਹਾਨੂੰ ਬੈਨੀਫਿਟ ਕਿਉਂ ਹੋ ਰਿਹਾ, ਬਿਕੋਜ਼ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਤੁਹਾਨੂੰ ਬੈਨੀਫਿਟ ਮਿਲ ਰਿਹਾ। ਤੁਸੀਂ 5% ਦੇ ਸਕਦੇ ਹੋ, ਤੁਸੀਂ 10% ਦੇ ਸਕਦੇ ਹੋ, ਕਿਉਂਕਿ CMHSE ਇੰਸ਼ੋਰੈਂਸ ਤੁਹਾਨੂੰ ਮਿਲ ਰਿਹਾ। ਇਹਦਾ ਮਤਲਬ 6 ਲੱਖ ਦੇ ਘਰ ਤੇ ਤੁਸੀਂ ਸਿਰਫ 35000 ਡਾਊਨ ਪੇਮੈਂਟ ਦੇਣੀ ਹੈ, ਤੁਸੀਂ 20% ਦੇਣ ਦੀ ਲੋੜ ਨਹੀਂ। ਪਰ ਬੈਂਕ ਨੂੰ ਸਪੋਰਟ ਕੌਣ ਕਰ ਰਿਹਾ, CMHSE ਇੰਸ਼ੋਰੈਂਸ। ਉਹ ਤੁਹਾਨੂੰ ਥੋੜੀ ਜਿਹੀ ਫੀਸ ਦੇਣੀ ਪੈਂਦੀ ਹੈ ਇੰਸ਼ੋਰੈਂਸ ਲਈ, ਉਹ ਤੁਹਾਡੇ ਕਿਸ਼ਤਾਂ ਦੇ ਵਿੱਚ ਹੀ ਐਡ ਹੋ ਜਾਂਦੀ
ਜਾਂਦੀ ਹੈ। ਪਰ ਇਹ ਵੀ ਤੁਹਾਨੂੰ ਐਡਵਾਂਟੇਜ ਤਾਂ ਹੀ ਮਿਲਦਾ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ। ਜੇ ਤੁਸੀਂ ਇਨਵੈਸਟਮੈਂਟ ਪ੍ਰਾਪਰਟੀ ਲੈ ਰਹੇ ਹੋ ਜਾਂ ਦੂਜਾ ਤੀਜਾ ਚੌਥਾ ਘਰ ਲੈ ਰਹੇ ਹੋ ਸਕਦਾ ਤੁਹਾਨੂੰ CMSE ਇੰਸ਼ੋਰੈਂਸ ਨਾ ਮਿਲੇ, ਸੋ ਇਹ ਵੀ ਗਿਣਿਆ ਜਾਂਦਾ। ਉਸ ਤੋਂ ਬਾਅਦ ਇੱਕ ਛੋਟਾ ਜਿਹਾ ਹੋਰ ਬੈਨੀਫਿਟ ਹੈਗਾ ਜਿਹੜਾ ਤੁਹਾਨੂੰ $1500 ਤੱਕ ਮੈਕਸਿਮਮ ਟੈਕਸ ਕ੍ਰੈਡਿਟ ਮਿਲ ਜਾਂਦਾ ਆਪਣੇ ਘਰ ਦੇ ਵਿੱਚ। ਜਿਹੜੇ ਤੁਸੀਂ ਖਰਚੇ ਲਏ ਹੁੰਦੇ ਨੇ, ਜਿਹੜਾ ਆਪਾਂ ਕਲੋਜ਼ਿੰਗ ਕਾਸਟ ਦੀ ਗੱਲ ਕੀਤੀ ਸੀ 1.5% ਕਲੋਜ਼ਿੰਗ ਕਾਸਟ ਹੁੰਦਾ, ਜਿਹਦੇ ਵਿੱਚ ਲਾਇਰ ਦੀ ਫੀਸ ਜਾਂ ਐਡਜਸਟਮੈਂਟ ਹੁੰਦੀਆਂ ਨੇ ਜਾਂ ਉਹਦੇ ਤੇ ਕੋਈ ਟੈਕਸ ਅਮਾਊਂਟ ਲੱਗਦਾ, ਜਿੱਥੇ ਵੀ ਤੁਸੀਂ PHD HST ਦੇ ਰਹੇ ਹੋ ਉਹਦਾ $1500 ਤੁਸੀਂ ਆਪਣੀ ਟੈਕਸ ਰਿਟਰਨ ਦੇ ਵਿੱਚ ਫਾਇਦਾ ਲੈ ਸਕਦੇ ਹੋ ਐਜ਼ ਅ ਫਸਟ ਟਾਈਮ ਹੋਮ ਬਾਇਰ ਦੀ ਤਰ੍ਹਾਂ। ਇੱਕ ਹੋਰ ਰਿਬੇਟ ਮਿਲਦੀ ਹੈਗੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ HST ਜਾਂ GST ਰਿਬੇਟ। ਨਵੇਂ ਘਰਾਂ ਦੇ ਵਿੱਚ ਮਿਲਦੀ ਹੈ। ਫੋਰ ਐਗਜ਼ਾਮਪਲ ਤੁਸੀਂ ਆਪਣਾ ਘਰ ਲਿਆ 6 ਲੱਖ ਦੇ ਵਿੱਚ, ਉਹਦੇ ਵਿੱਚ ਬਿਲਡਰ ਹਮੇਸ਼ਾ ਤੁਹਾਨੂੰ ਦੱਸਦਾ ਕਿ ਭਾਜੀ 4 ਲੱਖ ਵੈਲਿਊ ਸੀ, ਇਹ ਤੇ ਆਪਾਂ ਇੰਨਾ HST ਵੀ ਲਾਇਆ। ਹੁਣ ਜਿਹੜਾ HST ਕੰਪੋਨੈਂਟ ਆ ਬਿਲਡਰ ਨੂੰ ਸਰਕਾਰ ਨੂੰ ਦੇਣਾ ਪੈਂਦਾ, CRA ਨੂੰ ਦਿੰਦਾ। ਸੋ ਉਹਦੇ ਵਿੱਚ ਹਰ ਪ੍ਰੋਵਿੰਸ ਨੇ ਆਪਣੀਆਂ ਰੈਗੂਲੇਸ਼ਨ ਨੇ। ਜੇ ਆਪਾਂ HST ਓਨਟਾਰੀਓ ਦੀ ਗੱਲ ਕਰ ਰਹੇ ਹਾਂ 24000 ਤੱਕ ਰਿਬੇਟ ਲੈ ਸਕਦੇ ਹੋ ਐਜ਼ ਅ ਫਸਟ ਟਾਈਮ ਹੋਮ ਬਾਇਰ ਜਿਹੜਾ ਤੁਸੀਂ 6 ਲੱਖ ਦਾ ਘਰ ਲਿਆ। ਜੇ ਤੁਸੀਂ ਉਹਨੂੰ ਇਨਵੈਸਟਮੈਂਟ ਪ੍ਰਾਪਰਟੀ ਵੀ ਦਿਖਾਉਂਦੇ ਹੋ ਫਿਊਚਰ ਦੇ ਵਿੱਚ, ਫਿਰ ਉਹਦੀਆਂ ਡਿਫਰੈਂਟ ਗਾਈਡਲਾਈਨਸ ਨੇ, ਆਪਾਂ ਉਹਦੇ ਬਾਰੇ ਨਹੀਂ ਗੱਲ ਕਰਾਂਗੇ ਇੱਥੇ। ਪਰ ਤੁਸੀਂ ਜੇ ਤੁਸੀਂ ਚਾਹੁੰਦੇ ਹੋ ਵੀ ਕੈਨ ਮੇਕ ਅਨਦਰ ਵੀਡੀਓ ਔਨ ਦਿਸ। ਪਰ ਐਜ਼ ਅ ਫਸਟ ਟਾਈਮ ਹੋਮ ਬਾਇਰ ਤੁਹਾਨੂੰ 24000 ਤੱਕ ਕ੍ਰੈਡਿਟ ਮਿਲ ਜਾਂਦਾ। ਇਸੇ ਤਰ੍ਹਾਂ GST ਦਾ ਕੰਪੋਨੈਂਟ ਜੇ ਆਪਾਂ ਕੈਲਗਰੀ ਜਾਂ ਅਲਬਰਟਾ ਦੀ ਗੱਲ ਕਰਦੇ ਹਾਂ ਉੱਥੇ ਵੀ ਤੁਹਾਨੂੰ ਬੈਨੀਫਿਟ ਮਿਲ ਜਾਂਦਾ। ਸੋ ਇਹ ਸੀਗੇ ਐਜ਼ ਅ ਫਸਟ ਟਾਈਮ ਹੋਮ ਬਾਇਰ ਦੇ ਬੈਨੀਫਿਟਸ ਨੇ। ਜੇ ਤੁਹਾਡੀਆਂ ਸਟਿਲ ਤੁਹਾਡੇ ਹੋਰ ਕੁਐਸਚਨਸ ਨੇ ਪਲੀਜ਼ ਕਮੈਂਟਸ ਜ਼ਰੂਰ ਕਰਿਓ ਤੇ ਨਾਲੇ ਇਹ ਵੀਡੀਓ ਸ਼ੇਅਰ ਕਰੋ ਆਪਣੇ ਫਰੈਂਡਸ ਐਂਡ ਫੈਮਿਲੀ ਨੇ। ਹੋਪ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ ਤੇ ਜਿੰਨਾ ਤੁਸੀਂ ਆਪਣੇ ਆਪ ਨੂੰ ਐਜੂਕੇਟ ਕਰੋਗੇ ਆਪਣਾ ਪਹਿਲਾ ਘਰ ਲੈਣ ਲਈ, ਉਨਾ ਹੀ ਤੁਸੀਂ ਵਾਈਜ਼ ਡਿਸੀਜਨ ਲਓਗੇ